ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ ਟੀਵੀ ਪੰਜਾਬ ਤੇ ਮੈਂ ਹਾਂ ਤੁਹਾਡੇ ਨਾਲ ਇੰਦਰਪ੍ਰੀਤ ਕੌਰ ਪੰਨੂ। ਖਬਰਾਂ ਦੇ ਇਸ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਝਾਤ ਮਾਰਦੇ ਹਾਂ ਅੱਜ ਦੀਆਂ ਚੋਣਵੀਆਂ ਖਬਰਾਂ ਦੇ ਉੱਪਰ। 15 ਦਸੰਬਰ ਨੂੰ ਕੈਨੇਡਾ ਦੇ ਵਿੱਚ ਆਵੇਗਾ ਵੈਕਸੀਨ। ਓਟਵਾ ਅਤੇ ਟੋਰਾਂਟੋ ਦੇ ਵਿੱਚ ਪਹੁੰਚੇਗੀ ਇਹ ਵੈਕਸੀਨ। 2021 ਤੱਕ ਬ੍ਰਿਟਿਸ਼ ਕੋਲੰਬੀਆ ਦਾ ਟੀਕੇ ਬਾਰੇ ਐਲਾਨ। 4 ਲੱਖ ਲੋਕਾਂ ਨੂੰ ਇਹ ਮਿਲੇਗੀ ਵੈਕਸੀਨ। ਕੈਨੇਡਾ 'ਚ ਪੱਕੇ ਹੋਣ ਬਾਰੇ ਆਈ ਖਬਰ। ਹੈਲਥ ਕੇਅਰ ਵਰਕਰਸ ਹੋਣਗੇ ਪੱਕੇ। BC ਨੇ ਕੱਢਿਆ ਨਵਾਂ ਡਰਾਅ। 256 ਨੂੰ ਮਿਲਿਆ ਇਸ ਅਧੀਨ ਸੱਦਾ। ਸਰੀ ਅੰਦਰ ਕਾਰ ਦੇ ਵਿੱਚ ਮਿਲੀ ਔਰਤ ਦੀ ਲਾਸ਼। ਪੁਲਿਸ ਨੇ ਦਿੱਤੀ ਜਾਣਕਾਰੀ। ਕੈਨੇਡਾ ਦੇ ਵਿੱਚ ਕੋਵਿਡ-19 ਅਪਡੇਟ। ਦੱਸਾਂਗੇ ਕਿੱਥੋਂ ਆਏ ਕਿੰਨੇ ਮਾਮਲੇ ਸਾਹਮਣੇ। ਸ਼ੁਰੂਆਤ ਕਰਦੇ ਹਾਂ ਇਸ ਬੁਲੇਟਿਨ ਦੀ। ਸਭ ਤੋਂ ਪਹਿਲਾਂ ਗੱਲ ਕਰਾਂਗੇ ਕੋਵਿਡ-19 ਵੈਕਸੀਨ ਦੇ ਨਾਲ ਸੰਬੰਧਿਤ। ਸੋ ਓਨਟਾਰੀਓ ਨੂੰ ਆਪਣਾ ਪਹਿਲਾ ਕੋਵਿਡ-19 ਦਾ ਟੀਕਾ ਮਿਲਣ ਜਾ ਰਿਹਾ ਹੈ। 15 ਦਸੰਬਰ ਨੂੰ ਇਹ ਟੀਕਾ ਇੱਥੇ ਪਹੁੰਚੇਗਾ। ਸਭ ਤੋਂ ਪਹਿਲਾਂ ਓਟਵਾ ਅਤੇ ਟੋਰਾਂਟੋ ਦੇ ਵਿੱਚ ਇਸ ਡੋਜ਼ਸ ਨੂੰ ਪਹੁੰਚਾਇਆ ਜਾਏਗਾ। ਸੋ ਜਾਣਕਾਰੀ ਇਸ ਦੇ ਨਾਲ ਸੰਬੰਧਿਤ ਨਿਕਲ ਕੇ ਸਾਹਮਣੇ ਆਈ ਹੈ। ਨਾਲ ਦੀ ਨਾਲ ਕਿਹਾ ਗਿਆ ਹੈ ਕਿ ਸਭ ਤੋਂ ਪਹਿਲਾਂ ਇਹ ਜਿਹੜਾ ਵੈਕਸੀਨ ਹੈ ਉਹ ਹੈਲਥ ਕੇਅਰ ਵਰਕਰਸ ਨੇ ਜਿਹੜੇ ਕਰੋਨਾ ਦੇ ਸਮੇਂ ਅਨੁਸਾਰ ਵੀ ਮਰੀਜ਼ਾਂ ਦੀ ਜੋ ਕੋਵਿਡ ਪੋਜ਼ਿਟਿਵ ਨੇ ਉਹਨਾਂ ਦੀ ਸੇਵਾ ਕਰ ਰਹੇ ਨੇ, ਬਲਕਿ ਉਹਨਾਂ ਦਾ ਇਲਾਜ ਕਰ ਰਹੇ ਨੇ। ਸੋ ਉਹਨਾਂ ਨੂੰ ਇਹ ਸਭ ਤੋਂ ਪਹਿਲਾਂ ਵੈਕਸੀਨ ਦਿੱਤਾ ਜਾਏਗਾ। ਇਸ ਨੂੰ ਲੈ ਕੇ ਪੂਰੀ ਯੋਜਨਾ ਤਿਆਰ ਕੀਤੀ ਜਾ ਰਹੀ ਹੈ। ਇਸ ਖਬਰ ਦੇ ਵਿੱਚ ਪੂਰੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ। ਕੋਵਿਡ ਵੈਕਸੀਨ ਦੇ ਨਾਲ ਜੁੜੀ ਵੱਡੀ ਅਪਡੇਟ ਸਾਹਮਣੇ ਆਈ ਹੈ। ਓਨਟਾਰੀਓ ਦੇ ਵਿੱਚ ਪਹਿਲਾ ਕਰੋਨਾ ਟੀਕਾ ਦਸੰਬਰ 15 ਨੂੰ ਓਟਵਾ ਅਤੇ ਟੋਰਾਂਟੋ ਪਹੁੰਚ ਜਾਵੇਗਾ। ਓਟਵਾ ਅਤੇ ਟੋਰਾਂਟੋ ਦੇ ਵਿੱਚ ਸਭ ਤੋਂ ਪਹਿਲਾਂ ਇਹ ਫਾਈਜ਼ਰ ਡੋਜ਼ਸ ਹੈਲਥ ਕੇਅਰ ਵਰਕਰਸ ਨੂੰ ਦਿੱਤੀਆਂ ਜਾਣਗੀਆਂ। ਇਹ ਐਲਾਨ ਪ੍ਰੀਮੀਅਰ ਡਗ ਫੋਰਡ ਵੱਲੋਂ ਕੀਤਾ ਗਿਆ ਹੈ। ਦੱਸੀਏ ਕਿ ਬੁੱਧਵਾਰ ਨੂੰ ਕੈਨੇਡਾ ਹੈਲਥ ਨੇ ਵੈਕਸੀਨ ਅਪਰੂਵ ਕਰ ਦਿੱਤੀ ਸੀ ਅਤੇ ਦਸੰਬਰ 15 ਨੂੰ ਇਹ ਕੈਨੇਡਾ ਪਹੁੰਚ ਰਹੇ ਹਨ। ਜਾਰੀ ਸਟੇਟਮੈਂਟ ਦੇ ਮੁਤਾਬਕ ਇਹ ਯੂਨੀਵਰਸਿਟੀ ਹੈਲਥ ਨੈਟਵਰਕ ਇਨ ਟੋਰਾਂਟੋ ਅਤੇ ਓਟਵਾ ਹਸਪੀਟਲ ਦੇ ਵਿੱਚ ਆਉਣਗੇ ਜੋ ਇਸ ਸਮੇਂ ਹਾਈ ਰਿਸਕ ਦੇ ਉੱਪਰ ਹਨ, ਜਿਹੜੇ ਕਿ ਕਰੋਨਾ ਦੌਰਾਨ ਪੇਸ਼ੈਂਟਸ ਦਾ ਇਲਾਜ ਕਰ ਰਹੇ ਨੇ। ਉਹਨਾਂ ਹੈਲਥ ਵਰਕਰਸ ਨੂੰ ਸਭ ਤੋਂ ਪਹਿਲਾਂ ਇਹ ਡੋਜ਼ਸ ਲੈਣੇ ਪੈਣਗੇ। ਪ੍ਰੈਫਰੈਂਸਿਸ ਦੇ ਵਿੱਚ ਬਜ਼ੁਰਗ ਕੇਅਰ ਗਿਵਰਸ ਵੀ ਸ਼ਾਮਿਲ ਹਨ। ਦੱਸੀਏ ਕਿ ਪ੍ਰੋਵਿੰਸ ਦੇ ਵਿੱਚ ਕਰੋਨਾ ਵਾਇਰਸ ਦੇ ਆ ਰਹੇ ਕੇਸਿਸ ਸਿਹਤ ਮਾਹਿਰਾਂ ਦੀ ਵੀ ਚਿੰਤਾ ਵਧਾ ਰਹੇ ਹਨ ਅਤੇ ਅਜਿਹੇ 'ਚ ਇੱਥੇ ਲਾਕਡਾਊਨ ਵੀ ਲਗਾਇਆ ਗਿਆ ਹੈ। ਇਸ ਸਮੇਂ ਓਟਵਾ ਦੇ ਵਿੱਚ 9 ਓਪਨ ਆਊਟਬ੍ਰੇਕਸ ਹਨ। ਓਟਵਾ ਦੇ ਵਿੱਚ ਕਰੋਨਾ ਵੈਕਸੀਨ ਡਿਸਟ੍ਰੀਬਿਊਸ਼ਨ ਦੇ ਮੁਖੀ ਐਂਥੋਨੀ ਡੀ ਮੌਂਟੇ ਹਨ। ਆਮ ਲੋਕਾਂ ਨੂੰ ਅਪ੍ਰੈਲ ਦੇ ਵਿੱਚ ਇਹ ਟੀਕਾ ਲਗਾਇਆ ਜਾਵੇਗਾ ਅਤੇ 2021 ਦੇ ਐਂਡ ਤੱਕ ਸਭ ਕਵਰ ਕਰ ਲਏ ਜਾਣਗੇ। ਸੋ ਇਸ ਕੋਵਿਡ-19 ਵੈਕਸੀਨ ਦਾ ਇੰਤਜ਼ਾਰ ਕਾਫੀ ਲੰਬੇ ਸਮੇਂ ਤੋਂ ਕੀਤਾ ਜਾ ਰਿਹਾ ਸੀ ਤੇ ਇਹ ਇੰਤਜ਼ਾਰ ਆਖਿਰਕਾਰ ਖਤਮ ਹੋ ਗਿਆ ਹੈ ਤੇ ਹੁਣ ਦੇਖਣਾ ਹੋਵੇਗਾ ਕਿ ਕਿੰਨੀ ਛੇਤੀ ਹਾਲਾਤ ਆਮ ਵਾਂਗ ਦੁਬਾਰਾ ਬਣਦੇ ਹਨ। ਹੈਲਥ ਕੈਨੇਡਾ ਵੱਲੋਂ ਕੈਨੇਡਾ ਦੇ ਵਿੱਚ ਕੋਵਿਡ-19 ਵੈਕਸੀਨ ਨੂੰ ਮਨਜ਼ੂਰੀ ਦਿੱਤੀ ਗਈ। ਹਰੀ ਝੰਡੀ ਮਿਲਣ ਤੋਂ ਬਾਅਦ ਪ੍ਰੋਵਿੰਸਿਸ ਵੱਲੋਂ ਆਪਣੇ ਪਲਾਨ ਤਿਆਰ ਕੀਤੇ ਜਾ ਰਹੇ ਨੇ। ਅਜਿਹੀ ਹੀ ਯੋਜਨਾ ਬ੍ਰਿਟਿਸ਼ ਕੋਲੰਬੀਆ ਵੱਲੋਂ ਵੀ ਤਿਆਰ ਕੀਤੀ ਗਈ ਹੈ, ਜਿੱਥੇ ਉਹਨਾਂ ਨੇ ਅਪ੍ਰੈਲ ਤੱਕ ਟੀਚਾ ਰੱਖਿਆ ਹੈ ਕਿ 4 ਲੱਖ ਲੋਕਾਂ ਨੂੰ ਇਹ ਵੈਕਸੀਨ ਲਗਾਈ ਜਾਏਗੀ। ਸੋ ਇਸ ਵਿੱਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ ਕਿ ਕਿਹਨਾਂ ਨੂੰ ਪ੍ਰਾਇੋਰਿਟੀ ਦੇ ਉੱਪਰ ਰੱਖਿਆ ਗਿਆ, ਜਾਨੀ ਪਹਿਲ ਦੇ ਆਧਾਰ ਦੇ ਉੱਪਰ ਇਹ ਵੈਕਸੀਨ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਕਿਹਨਾਂ ਨੂੰ ਲਗਾਈ ਜਾਏਗੀ। ਹੋਰ ਇਸ ਦੇ ਨਾਲ ਸੰਬੰਧਿਤ ਪੂਰੀ ਅਪਡੇਟ ਤੁਹਾਨੂੰ ਦੱਸਾਂਗੇ ਇਸ ਖਬਰ ਦੇ ਵਿੱਚ। ਬ੍ਰਿਟਿਸ਼ ਕੋਲੰਬੀਆ ਨੇ ਵੈਕਸੀਨ ਲਗਾਉਣ ਦਾ ਇੱਕ ਟੀਚਾ ਰੱਖਿਆ ਹੈ। ਉਹਨਾਂ ਕਿਹਾ ਹੈ ਕਿ ਮਾਰਚ 2021 ਤੱਕ 4 ਲੱਖ ਲੋਕਾਂ ਨੂੰ ਵੈਕਸੀਨ ਦੇ ਦਿੱਤੀ ਜਾਵੇਗੀ। BC ਵੱਲੋਂ ਅਜਿਹਾ ਕਰਨ ਦੇ ਲਈ ਯੋਜਨਾ ਤਿਆਰ ਕੀਤੀ ਜਾ ਰਹੀ ਹੈ। ਪਹਿਲ ਦੇ ਆਧਾਰ ਦੇ ਉੱਪਰ ਇੱਥੇ ਰੈਜ਼ੀਡੈਂਟਸ, ਲੌਂਗ ਟਰਮ ਦੇ ਸਟਾਫ ਅਤੇ ਹੈਲਥ ਕੇਅਰ ਵਰਕਰਸ ਨੂੰ ਡੋਜ਼ਸ ਦਿੱਤੇ ਜਾਣਗੇ। ਬ੍ਰਿਟਿਸ਼ ਕੋਲੰਬੀਆ ਨੇ ਕੈਨੇਡਾ ਦੇ ਵਿੱਚ ਟੀਕੇ ਦੇ ਅਪਰੂਵ ਹੋਣ ਦਾ ਸਵਾਗਤ ਕੀਤਾ ਹੈ ਅਤੇ ਕਿਹਾ ਕਿ ਕੈਨੇਡਾ ਦੇ ਲਈ ਇਹ ਖਾਸ ਅਤੇ ਵੱਡਾ ਦਿਨ ਹੈ। ਡਾਕਟਰ ਬੋਨੀ ਨੇ ਕਿਹਾ ਕਿ ਵੈਕਸੀਨ ਰੋਲ ਆਊਟ ਕਾਫੀ ਕੰਪਲੈਕਸ ਹੈ। ਹਾਲਾਤ ਨੂੰ ਦੇਖਦਿਆਂ 80 ਸਾਲ ਤੋਂ ਵੱਧ ਉਮਰ ਵਾਲਿਆਂ ਨੂੰ ਇਹ ਸ਼ਾਟਸ ਪਹਿਲ ਦੇ ਆਧਾਰ ਤੇ ਦਿੱਤੇ ਜਾਣਗੇ। ਅਪ੍ਰੈਲ ਦੌਰਾਨ ਫਰੰਟਲਾਈਨ ਵਰਕਰਸ ਨੂੰ ਇਹ ਟੀਕਾ ਲਗਾਇਆ ਜਾਵੇਗਾ। ਇਹਨਾਂ ਦੇ ਵਿੱਚ ਟੀਚਰਸ, ਗ੍ਰੋਸਰੀ ਸਟੋਰ ਤੇ ਕੰਮ ਕਰਨ ਵਾਲੇ, ਫਾਇਰ ਫਾਈਟਰਸ ਸ਼ਾਮਲ ਹਨ। ਜਿਵੇਂ ਹੀ ਡੋਜ਼ਸ ਵਧਣਗੀਆਂ, ਪੋਪੂਲੇਸ਼ਨ ਨੂੰ ਵੀ ਵੈਕਸੀਨੇਸ਼ਨ ਲਗਾਉਣੀ ਸ਼ੁਰੂ ਕਰ ਦਿੱਤੀ ਜਾਵੇਗੀ। Today is an important day for everyone in BC. Because today we are talking about COVID-19 vaccines that are real, that are approved for use here and across our country. These are the vaccines that will save lives, will ease the immense pressure on our healthcare system, and in a few days will start to arrive here in BC. I'm very pleased to share our BC Operation Immunize COVID-19 vaccine plan with you today, and the delivery of a vaccine on this size and scale we know is no easy task.
It will be the most complex and comprehensive immunization program ever delivered in BC, and we've delivered a few pretty big ones over the last number of years. That's why I'm very happy to be working with my colleague and friend, Dr. Ross Brown, along with Dr. Monica Naus and all of my colleagues at the BC CDC and the many immunization experts across our province and in our health authorities. We will be providing an overview of our approach to receive, distribute, and administer a COVID-19 vaccine and other vaccines in our province. The impact of COVID-19 has, we know, been severe. It has affected all of us. And in response, the global community of scientists have collaborated in ways we never experienced before, with a single purpose in mind: to develop a safe and effective vaccine for the world. And to speed up the process, the clinical trials that would normally happen in sequence were run simultaneously, and the greatest brains around the world were put to this process and to this task. And of course, we had an addition of a lot of money to help support the process. With this quickened time to complete the process, each vaccine manufacturer had to demonstrate clear and substantial scientific and clinical evidence to show that the vaccines they were making were safe, effective, and manufactured to the highest quality. Health Canada in our country and other regulators around the world set the bar high to ensure that any vaccines that came out of this process met those standards, that they were safe, that they worked, and that they were quality vaccines. At which point the vaccine would become available for use. The first one in this country and around the world has been the Pfizer vaccine, which is a new and exciting immunization technology, and that is what was approved here today. It is the same vaccine that was approved in the United Kingdom very recently and for which the vaccine program started yesterday. ਖਬਰ ਸਰੀ ਤੋਂ ਸਾਹਮਣੇ ਆਈ ਹੈ ਜਿੱਥੇ ਪੁਲਿਸ ਨੂੰ ਇੱਕ ਔਰਤ ਦੀ ਲਾਸ਼ ਗੱਡੀ ਦੇ ਵਿੱਚ ਮਿਲੀ ਹੈ। ਪੁਲਿਸ ਨੇ ਇਸ ਦੀ ਇਨਵੈਸਟੀਗੇਸ਼ਨ ਕੀਤੀ ਹੈ। ਉਸ ਦੇ ਵਿੱਚ ਨਿਕਲ ਕੇ ਸਾਹਮਣੇ ਆਇਆ ਕਿ ਇਸ ਪੂਰੇ ਮਾਮਲੇ ਦਾ ਕੋਈ ਵੀ ਸੰਬੰਧ ਨਾ ਤੇ ਕਿਸੇ ਗੈਂਗ ਦੇ ਨਾਲ ਹੈ ਨਾ ਤੇ ਡਰੱਗਸ ਦੇ ਨਾਲ ਹੈ। ਸੋ ਪਰਿਵਾਰ ਨੂੰ ਜਦੋਂ ਹੀ ਉਹਨਾਂ ਦੀ ਬੇਟੀ ਦੀ ਮੌਤ ਦੀ ਖਬਰ ਮਿਲੀ ਉਦੋਂ ਤੋਂ ਹੀ ਉਹ ਸਦਮੇ ਦੇ ਵਿੱਚ ਨੇ। ਅਪੀਲ ਕਰ ਰਹੇ ਨੇ ਲੋਕਾਂ ਨੂੰ ਕਿ ਜੇਕਰ ਉਹਨਾਂ ਕੋਲ ਇਸ ਦੇ ਨਾਲ ਸੰਬੰਧਿਤ ਕੋਈ ਵੀ ਜਾਣਕਾਰੀ ਹੈ ਤਾਂ ਉਹਨਾਂ ਦੇ ਨਾਲ ਸਾਂਝੀ ਜ਼ਰੂਰ ਕਰਨ। ਪੁਲਿਸ ਵੱਲੋਂ ਇਸ ਦੀ ਅੱਗੇ ਪੜਤਾਲ ਕੀਤੀ ਜਾ ਰਹੀ ਹੈ, ਜਾਣੀ ਕਿ ਇਸ ਮਾਮਲੇ ਦੀ ਜਾਂਚ ਹੋਰ ਕੀਤੀ ਜਾ ਰਹੀ ਹੈ ਤਾਂ ਕਿ ਜੇਕਰ ਕੋਈ ਇਸ ਦੇ ਜੋ ਛੁਪੀ ਹੋਈ ਗੱਲ ਹੈ ਉਹ ਵੀ ਨਿਕਲ ਕੇ ਸਾਹਮਣੇ ਆ ਸਕੇ। ਖਬਰ ਸਰੀ ਤੋਂ ਸਾਹਮਣੇ ਆਈ ਹੈ ਜਿੱਥੇ ਇੱਕ ਔਰਤ ਕਾਰ ਦੇ ਵਿੱਚ ਮਰੀ ਪਾਈ ਗਈ। ਇਹ ਔਰਤ ਪਿਛਲੇ ਹਫ਼ਤੇ ਕਾਰ ਦੇ ਵਿੱਚ ਡੈਡ ਮਿਲੀ ਸੀ। ਇਸ ਦੀ ਪਹਿਚਾਣ 29 ਸਾਲਾ ਲੀਜ਼ਾ ਐਲੀ ਮੈਰੀ ਬੈਨਿਸ ਦੇ ਤੌਰ ਦੇ ਉੱਪਰ ਹੋਈ ਹੈ। ਹੋਮਿਸਾਈਡ ਇਨਵੈਸਟੀਗੇਟਰਸ ਦੇ ਮੁਤਾਬਕ ਇਸ ਔਰਤ ਦੀ ਮੌਤ ਡਰੱਗਸ ਜਾਂ ਫਿਰ ਗੈਂਗ ਦੇ ਨਾਲ ਜੁੜੀ ਹੋਈ ਨਹੀਂ ਹੈ। ਦਰਅਸਲ ਸਰੀ RCMP ਨੂੰ ਇੱਕ ਸਿੰਗਲ ਰੋਡ ਕੋਲੀਜਨ ਦੀ ਕਾਲ ਆਈ ਸੀ। ਆਫੀਸਰ ਉੱਥੇ ਪਹੁੰਚੇ ਅਤੇ ਉਹਨਾਂ ਗੰਭੀਰ ਇੰਜਰੀਜ਼ ਦੇ ਨਾਲ ਇੱਕ ਔਰਤ ਨੂੰ ਉੱਥੇ ਪਾਇਆ। IHIT ਨੇ ਕਿਹਾ ਕਿ ਐਵੀਡੈਂਸ ਦੇ ਆਧਾਰ ਦੇ ਉੱਪਰ ਪਤਾ ਲਗਾਇਆ ਹੈ ਕਿ ਇਹ ਆਈਸੋਲੇਟਡ ਐਕਸੀਡੈਂਟ ਹੈ ਅਤੇ ਕਿਸੇ ਡਰੱਗ ਜਾਂ ਫਿਰ ਗੈਂਗ ਦੇ ਨਾਲ ਜੁੜਿਆ ਹੋਇਆ ਨਹੀਂ। ਨਾਲ ਹੀ IHIT ਨੇ ਕਿਹਾ ਕਿ ਇਸ ਘਟਨਾ ਦੇ ਨਾਲ ਕਿਸੇ ਆਮ ਨਾਗਰਿਕ ਨੂੰ ਕੋਈ ਰਿਸਕ ਨਹੀਂ ਹੈ। ਅਜੇ ਅੱਗੇ ਦੀ ਕਾਰਵਾਈ ਇਸ ਮਾਮਲੇ ਦੇ ਵਿੱਚ ਕੀਤੀ ਜਾ ਰਹੀ ਹੈ ਤਾਂ ਕਿ ਹੋਰ ਇਨਫੋਰਮੇਸ਼ਨ ਹਾਸਲ ਕੀਤੀ ਜਾ ਸਕੇ। ਇਸ ਔਰਤ ਦੇ ਦੋਸਤਾਂ ਦੇ ਨਾਲ ਵੀ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਗਈ। ਔਰਤ ਦੇ ਪਰਿਵਾਰ ਨੇ ਮੰਗ ਕੀਤੀ ਹੈ ਕਿ ਜੇਕਰ ਕਿਸੇ ਨੂੰ ਇਸ ਬਾਰੇ ਕੋਈ ਵੀ ਜਾਣਕਾਰੀ ਹੈ ਤਾਂ ਉਹ ਜ਼ਰੂਰ ਸਾਂਝੀ ਕਰਨ। ਜਦੋਂ 3 ਦਸੰਬਰ ਨੂੰ ਪਰਿਵਾਰ ਨੂੰ ਉਹਨਾਂ ਦੀ ਕੁੜੀ ਦੀ ਮੌਤ ਦੇ ਬਾਰੇ ਪਤਾ ਲੱਗਿਆ ਸੀ ਤਾਂ ਉਸ ਵੇਲੇ ਤੋਂ ਹੀ ਉਹ ਸਦਮੇ ਦੇ ਵਿੱਚ ਨੇ। Police found the body of 29-year-old Lisa Ellie Marie Baines inside her vehicle in the area of 137th Street and 75A Avenue in Newton. She had been shot to death. Now, I had to conduct the investigation, and we've since gathered significant evidence on the case. Now, evidence gathered to date suggests that this was an isolated incident. I know there's been many questions in the community, a lot of conjecture and rumor, and we just want to answer those today. So this was not gang-related. This was not drug-related. Again, this was an isolated incident. There is no reason to believe that there is any further risk to the community. There is no risk to public safety as a result of this incident. Now, the investigation is progressing quickly, and we are well on our way
to building a strong case. We've spoken with many of Ellie's friends and family, but we are aware that there could be that one person that Ellie knew who has important information about what happened to her. And so we're appealing to that person today. If that is you, we need you to contact IHID. This is a photograph of Ellie Baines. She lived in that neighborhood where she was found in Newton. So that is part of the investigation, which is ongoing. It's an active investigation, and we are extremely careful of what we can share because of the sensitive nature of that ongoing investigation. So what we know, and I should point this out, that we do have a suspect. That is probably a question on everyone's mind. Do you have a suspect? And the answer is yes, we do. This is a very strong case that we're building. And what we know of that suspect, what we know of the circumstances, we are confident in saying that this is not drug-related, this is not gang-related. This is a tragic, isolated incident. And we're working hard to get to that point where we can cross that line and get charge approval on this case. ਬ੍ਰਿਟਿਸ਼ ਕੋਲੰਬੀਆ ਵੱਲੋਂ ਆਪਣੇ ਨਵੇਂ ਡਰਾਅ ਦਾ ਐਲਾਨ ਕੀਤਾ ਗਿਆ ਹੈ। ਇਸ ਤਹਿਤ 256 ਉਮੀਦਵਾਰਾਂ ਨੂੰ ਸੱਦਾ ਦਿੱਤਾ ਗਿਆ ਹੈ। ਹੁਣ ਇਹਨਾਂ ਕੈਂਡੀਡੇਟਸ ਦੇ ਕੋਲ 30 ਦਿਨ ਨੇ ਆਪਣੀ ਐਪਲੀਕੇਸ਼ਨ ਜਮ੍ਹਾਂ ਕਰਵਾਉਣ ਵਾਸਤੇ। ਸੋ ਕਿੰਨਿਆਂ ਨੂੰ ਸੱਦਾ ਦਿੱਤਾ ਗਿਆ ਹੈ, ਕਿਸ ਤਰ੍ਹਾਂ ਸੱਦਾ ਦਿੱਤਾ ਗਿਆ ਹੈ, ਪੂਰਾ ਪ੍ਰੋਸੈਸ ਵੀ ਦੱਸਾਂਗੇ। ਬਾਕੀ ਪੂਰੀ ਅਪਡੇਟ ਤੁਹਾਡੇ ਨਾਲ ਇਸ ਖਬਰ ਦੇ ਵਿੱਚ ਸਾਂਝੀ ਕਰਾਂਗੇ। ਬ੍ਰਿਟਿਸ਼ ਕੋਲੰਬੀਆ ਦੇ ਵੱਲੋਂ 256 ਉਮੀਦਵਾਰਾਂ ਨੂੰ ਸੱਦਾ ਦਿੱਤਾ ਗਿਆ। ਇੱਕ ਡਰਾਅ ਕੱਢਿਆ ਗਿਆ ਜਿਸ ਦੇ ਵਿੱਚ PR ਵਾਸਤੇ ਪ੍ਰੋਵਿੰਸ਼ੀਅਲ ਨੋਮੀਨੀ ਦੇ ਲਈ ਅਪਲਾਈ ਕਰਨ ਦੇ ਲਈ ਕੈਂਡੀਡੇਟਸ ਨੂੰ ਇਨਵੀਟੇਸ਼ਨ ਦਿੱਤਾ ਗਿਆ। ਜਿਨ੍ਹਾਂ ਉਮੀਦਵਾਰਾਂ ਨੇ ਸਕਿਲਡ ਵਰਕਸ ਅਤੇ ਇੰਟਰਨੈਸ਼ਨਲ ਗ੍ਰੈਜੂਏਟਸ ਕੈਟਾਗਰੀ ਦੇ ਵਿੱਚ ਰਜਿਸਟਰ ਕੀਤਾ ਸੀ, ਇਹ ਸੱਦਾ ਉਹਨਾਂ ਨੂੰ ਮਿਲਿਆ ਹੈ। ਜੋ ਐਂਟਰੀ ਲੈਵਲ ਅਤੇ ਸੈਮੀ ਸਕਿਲਡ ਵਰਕਰਸ ਕੈਟਾਗਰੀ ਅਧੀਨ ਸੀ, ਉਹਨਾਂ ਨੂੰ ਵੀ ਇਨਵਾਈਟ ਕੀਤਾ ਗਿਆ। ਜਿਨ੍ਹਾਂ ਦੀ ਪ੍ਰੋਫਾਈਲ ਐਕਸਪ੍ਰੈਸ ਐਂਟਰੀ ਸਿਸਟਮ ਦੇ ਵਿੱਚ ਹੁੰਦੀ ਹੈ, ਇਹ ਬ੍ਰਿਟਿਸ਼ ਕੋਲੰਬੀਆ PNP ਐਕਸਪ੍ਰੈਸ ਐਂਟਰੀ ਕੈਟਾਗਰੀ ਉਹਨਾਂ ਵਾਸਤੇ ਖੁੱਲੀ ਹੁੰਦੀ ਹੈ। SI ਕੈਟਾਗਰੀ ਉਹਨਾਂ ਸਕਿਲਡ ਅਤੇ ਸੈਮੀ ਸਕਿਲਡ ਵਰਕਰਸ ਦੇ ਲਈ ਹੈ ਜਿਨ੍ਹਾਂ ਦਾ ਕੰਮਕਾਜ ਬ੍ਰਿਟਿਸ਼ ਕੋਲੰਬੀਆ ਅੰਦਰ ਕਾਫੀ ਡਿਮਾਂਡ ਦੇ ਵਿੱਚ ਹੈ। ਇਸ ਨਵੇਂ ਡਰਾਅ 'ਚ ਘੱਟੋ ਘੱਟ 77 ਅਤੇ 97 ਸਕੋਰਸ ਦੀ ਜ਼ਰੂਰਤ ਸੀ। ਹੁਣ ਦੱਸਦੇ ਹਾਂ ਮਿਨੀਮਮ ਸਕੋਰਸ ਦਾ ਬ੍ਰੇਕਡਾਊਨ ਕੀ ਹੈ। SI ਸਕਿਲਡ ਵਰਕਰਸ ਦੇ ਲਈ 95, SI ਇੰਟਰਨੈਸ਼ਨਲ ਗ੍ਰੈਜੂਏਟਸ ਦੇ ਲਈ 95, SI ਐਂਟਰੀ ਲੈਵਲ ਐਂਡ ਸੈਮੀ ਸਕਿਲਡ 77, EEBC ਸਕਿਲਡ ਵਰਕਰਸ ਦੇ ਲਈ 77, EEBC ਇੰਟਰਨੈਸ਼ਨਲ ਗ੍ਰੈਜੂਏਟਸ ਦੇ ਲਈ 97। ਜਿਨ੍ਹਾਂ ਨੂੰ ਸੱਦਾ ਮਿਲਿਆ ਹੈ ਉਹਨਾਂ ਕੋਲ ਐਪਲੀਕੇਸ਼ਨ ਜਮ੍ਹਾਂ ਕਰਵਾਉਣ ਦੇ ਲਈ 30 ਦਿਨ ਹਨ। ਕੈਨੇਡਾ ਦੇ ਵਿੱਚ ਪੱਕੇ ਹੋਣ ਸੰਬੰਧੀ ਇੱਕ ਖਬਰ ਜਾਨੀ ਕਿ ਤਾਜ਼ੀ ਅਪਡੇਟ ਸਾਹਮਣੇ ਆਈ ਹੈ। ਇਸ ਦੇ ਮੁਤਾਬਕ ਕਿ ਕੈਨੇਡਾ ਦੇ ਵਿੱਚ ਜਿਹੜੇ ਰੈਫਿਊਜੀਜ਼ ਨੇ ਉਹਨਾਂ ਨੂੰ ਜਲਦ ਹੀ ਪੱਕਾ ਕੀਤਾ ਜਾਏਗਾ। ਦਰਅਸਲ ਇਹ ਜਿਹੜੀ ਜਾਣਕਾਰੀ ਹੈ ਉਸ ਦੇ ਮੁਤਾਬਕ ਤੁਹਾਨੂੰ ਦੱਸ ਦਈਏ ਕਿ ਜਿਹੜੇ ਰੈਫਿਊਜੀਜ਼ ਹੈਲਥ ਵਰਕਰ ਦੇ ਤੌਰ ਦੇ ਉੱਪਰ ਕੰਮ ਕਰਦੇ ਨੇ, ਜਿਨ੍ਹਾਂ ਨੇ ਕਰੋਨਾ ਕਾਲ ਦੇ ਵਿੱਚ ਵੀ ਜੋ ਕੋਵਿਡ ਪੋਜ਼ਿਟਿਵ ਨੇ ਉਹਨਾਂ ਦੀ ਦੇਖਭਾਲ ਕੀਤੀ ਹੈ, ਉਹਨਾਂ ਨੂੰ ਪਹਿਲ ਦੇ ਆਧਾਰ ਦੇ ਉੱਪਰ ਪੱਕਾ ਕੀਤਾ ਜਾਏਗਾ। ਇਮੀਗ੍ਰੇਸ਼ਨ ਮੰਤਰੀ ਵੱਲੋਂ ਇਸ ਦੇ ਨਾਲ ਸੰਬੰਧਿਤ ਜਾਣਕਾਰੀ ਵੀ ਸਾਂਝੀ ਕੀਤੀ ਗਈ ਹੈ। ਹੁਣ ਜਲਦ ਹੀ ਕੈਨੇਡਾ ਦੇ ਵਿੱਚ ਰੈਫਿਊਜੀਜ਼ ਨੂੰ ਪੱਕਾ ਕੀਤਾ ਜਾਵੇਗਾ। ਇਸ ਵਾਸਤੇ ਇਮੀਗ੍ਰੇਸ਼ਨ ਪ੍ਰੋਗਰਾਮਸ ਨੂੰ ਲਾਂਚ ਕੀਤਾ ਜਾ ਰਿਹਾ ਹੈ। ਉਹਨਾਂ ਰੈਫਿਊਜੀਜ਼ ਨੂੰ ਪਹਿਲ ਦੇ ਆਧਾਰ ਦੇ ਉੱਪਰ ਪੱਕਾ ਕੀਤਾ ਜਾਵੇਗਾ ਜੋ ਹੈਲਥ ਕੇਅਰ ਦੇ ਤੌਰ ਦੇ ਉੱਪਰ ਇੱਥੇ ਕੰਮ ਕਰਦੇ ਹਨ ਅਤੇ ਜਿਨ੍ਹਾਂ ਨੇ ਕਰੋਨਾ ਦੌਰਾਨ ਹੈਲਥ ਕੇਅਰ ਤੌਰ ਦੇ ਉੱਪਰ ਕੰਮ ਕੀਤਾ ਹੈ। ਦਸੰਬਰ 14 ਤੋਂ ਐਪਲੀਕੇਸ਼ਨ ਲੈਣੀਆਂ ਸ਼ੁਰੂ ਕੀਤੀਆਂ ਜਾਣਗੀਆਂ। ਕੈਨੇਡਾ ਦੇ ਇਮੀਗ੍ਰੇਸ਼ਨ ਮੰਤਰੀ ਨੇ ਇਸ ਬਾਰੇ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਵੱਲੋਂ ਪਿਛਲੀਆਂ ਗਰਮੀਆਂ ਦੇ ਵਿੱਚ 2 ਟੈਂਪਰੇਰੀ ਇਮੀਗ੍ਰੇਸ਼ਨ ਪ੍ਰੋਗਰਾਮਸ ਅਨਾਉਂਸ ਕੀਤੇ ਗਏ ਸਨ। ਪਹਿਲਾ ਰੈਫਿਊਜੀਜ਼ ਇਨ ਕਿਊਬੈਕ ਦੇ ਲਈ ਸੀ, ਦੂਸਰਾ ਰੈਫਿਊਜੀਜ਼ ਇਨ ਅਦਰ ਕੈਨੇਡੀਅਨ ਪ੍ਰੋਵਿੰਸਸ ਦੇ ਲਈ। ਇਹ ਖਾਸ ਕਰ ਆਰਡਰਲਾਈਜ਼ਡ ਨਰਸਿਸ ਅਤੇ ਸਰਵਿਸ ਏਡਸ ਦੇ ਲਈ ਸੀ। ਇਹ ਐਪਲੀਕੇਸ਼ਨ ਦਸੰਬਰ 14 ਤੋਂ ਅਗਸਤ 31, 2021 ਤੱਕ ਓਪਨ ਹੋਣਗੀਆਂ। ਅਪਲਾਈ ਕਰਨ ਵਾਲੇ ਨੂੰ ਕ੍ਰਿਮੀਨੈਲਿਟੀ, ਸਿਕਿਉਰਿਟੀ ਅਤੇ ਸਿਹਤ ਬਾਰੇ ਜ਼ਰੂਰਤਾਂ ਪੂਰੀਆਂ ਅਰਜ਼ੀ ਦੇ ਵਿੱਚ ਕਰਨੀਆਂ ਪੈਣਗੀਆਂ। ਇਸ ਦੇ ਵਿੱਚ ਪਰਿਵਾਰਕ ਮੈਂਬਰ ਨੂੰ ਵੀ ਸ਼ਾਮਿਲ ਕੀਤਾ ਜਾ ਸਕਦਾ ਹੈ ਜੋ ਕੈਨੇਡਾ ਦੇ ਵਿੱਚ ਹੀ ਰਹਿੰਦੇ ਹਨ। ਐਪਲੀਕੈਂਟ ਦਾ ਇੰਟਰਨਸ਼ਿਪ ਐਕਸਪੀਰੀਅੰਸ ਵੀ ਧਿਆਨ ਦੇ ਵਿੱਚ ਰੱਖਿਆ ਜਾਵੇਗਾ। ਆਪਣੀਆਂ ਅਰਜ਼ੀਆਂ ਇਮੀਗ੍ਰੇਸ਼ਨ, ਰੈਫਿਊਜੀਜ਼ ਐਂਡ ਸਿਟੀਜ਼ਨਸ਼ਿਪ ਕੈਨੇਡਾ ਨੂੰ ਭੇਜਣੀਆਂ ਜਾਣੀਆਂ ਚਾਹੀਦੀਆਂ ਨੇ। ਫਿਰ ਕੈਨੇਡੀਅਨ ਇਮੀਗ੍ਰੇਸ਼ਨ ਡਿਪਾਰਟਮੈਂਟ ਇਸ ਦੇ ਉੱਪਰ ਆਪਣਾ ਡਿਸੀਜਨ ਲਵੇਗਾ। ਅਮਰੀਕਾ ਦੇ ਵਿੱਚ ਇੱਕ ਹੋਰ ਪਾਰਟੀ ਨੂੰ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਹੈ। ਇੱਕ ਅਹਿਮ ਅਹੁਦਾ ਉਹਨਾਂ ਨੂੰ ਦਿੱਤਾ ਗਿਆ ਹੈ। ਦਰਅਸਲ ਪ੍ਰਿਮਲਾ ਜੈਪਾਲ ਨੂੰ ਜੋ ਪ੍ਰੋਗਰੈਸਿਵ ਕਾਕਸ ਹੈ ਉਸ ਦੀ ਪ੍ਰਧਾਨ ਅਪਾਇੰਟ ਕੀਤਾ ਗਿਆ ਹੈ।
ਇੱਕ ਹੋਰ ਪਾਰਟੀ ਨੂੰ ਅਮਰੀਕਾ ਦੇ ਵਿੱਚ ਵੱਡੀ ਜ਼ਿੰਮੇਵਾਰੀ ਮਿਲੀ ਹੈ। ਪ੍ਰਮਿਲਾ ਜੈਪਾਲ ਨੂੰ ਪ੍ਰੋਗਰੈਸਿਵ ਕਾਕਸ ਦੀ ਪ੍ਰਧਾਨ ਬਣਾਇਆ ਗਿਆ ਹੈ। ਜੀ ਹਾਂ, ਪਾਰਟੀ ਅਮਰੀਕੀ ਡੈਮੋਕ੍ਰੈਟਿਕ ਐਮਪੀ ਪ੍ਰਮਿਲਾ ਜੈਪਾਲ ਪ੍ਰੋਗਰੈਸਿਵ ਕਾਕਸ ਦੀ ਪ੍ਰਧਾਨ ਅਪਾਇੰਟ ਕੀਤੀ ਗਈ ਹੈ। ਉਹਨਾਂ ਨੂੰ ਅਮਰੀਕੀ ਸੰਸਦ ਦੇ ਵਿੱਚ ਕਾਂਗਰੈਸਨਲ ਪ੍ਰੋਗਰੈਸਿਵ ਕਾਕਸ ਯਾਨੀ ਕਿ CPC ਦਾ ਪ੍ਰਧਾਨ ਬਣਾਇਆ ਗਿਆ ਹੈ। ਅਮਰੀਕਾ ਦੇ ਵਿੱਚ ਇਹ ਅਹੁਦਾ ਇਫੈਕਟਿਵ ਅਤੇ ਐਕਸਪੀਰੀਐਂਸਡ MP ਨੂੰ ਦਿੱਤਾ ਜਾਂਦਾ ਹੈ। ਇਸ ਦੇ ਵਿੱਚ 26 MP ਸ਼ਾਮਲ ਹੁੰਦੇ ਹਨ। CPC ਦੇ ਵਿੱਚ ਅੱਧੇ ਮੈਂਬਰ ਸਿਆਫਾਮ ਅਤੇ ਅੱਧੇ ਮੈਂਬਰ ਔਰਤਾਂ ਹੁੰਦੀਆਂ ਹਨ। 55 ਸਾਲ ਦੀ ਪ੍ਰਮਿਲਾ ਜੈਪਾਲ ਲਗਾਤਾਰ ਤੀਜੀ ਵਾਰ MP ਚੁਣੀ ਗਈ ਹੈ। ਉਹਨਾਂ ਦਾ ਜਨਮ ਚੇਨਈ ਦੇ ਵਿੱਚ ਹੋਇਆ ਸੀ ਅਤੇ ਉਹ ਵਾਸ਼ਿੰਗਟਨ ਤੋਂ MP ਹਨ। CPC ਦਾ ਪ੍ਰਧਾਨ ਚੁਣੇ ਜਾਣ ਤੋਂ ਬਾਅਦ ਪ੍ਰਮਿਲਾ ਨੇ ਕਿਹਾ ਕਿ ਅਸੀਂ ਇਕੱਠੇ ਮਿਲ ਕੇ ਅਮਰੀਕਾ ਦੇ ਵਿੱਚ ਕਲਰ ਡਿਸਕ੍ਰਿਮੀਨੇਸ਼ਨ, ਗਰੀਬੀ ਅਤੇ ਇਨਇਕੁਆਲਿਟੀ ਖਿਲਾਫ ਲੜਾਈ ਵਿੱਚ ਬਿਹਤਰ ਢੰਗ ਦੇ ਨਾਲ ਲੜਾਈ ਜਾਰੀ ਰੱਖਾਂਗੇ ਅਤੇ ਅੱਗੇ ਵਧਾਂਗੇ ਅਤੇ ਅਮਰੀਕਾ ਨੂੰ ਬਿਹਤਰ ਮਾਹੌਲ ਦੇਵਾਂਗੇ। ਪ੍ਰਮਿਲਾ ਜੈਪਾਲ ਦੇ ਇਲਾਵਾ ਪਾਰਟੀ ਮੂਲ ਦੇ MP ਰੌਕ ਖੰਨਾ ਨੂੰ ਵੀ ਸੰਸਦ ਦੇ ਵਿੱਚ ਡਿਪਟੀ ਵਹਿਪ ਚੁਣਿਆ ਗਿਆ ਹੈ। ਨਾਸਾ ਵੱਲੋਂ ਚੰਦ ਦੇ ਉੱਪਰ ਜਾਣ ਦੀ ਤਿਆਰੀ ਖਿੱਚ ਲਈ ਗਈ ਹੈ। ਜੀ ਹਾਂ, ਉਹਨਾਂ ਵੱਲੋਂ 2024 ਦੇ ਲਈ ਇਹ ਪਲਾਨ ਤਿਆਰ ਕੀਤਾ ਗਿਆ ਹੈ, ਟੀਚਾ ਰੱਖਿਆ ਗਿਆ ਹੈ। ਇਸ ਦੇ ਅਧੀਨ ਉਹਨਾਂ ਵੱਲੋਂ 18 ਯਾਤਰੀਆਂ ਦੀ ਚੋਣ ਕੀਤੀ ਗਈ ਹੈ। ਇਸ ਵਿੱਚ ਬਹੁਤ ਸਾਰੀਆਂ ਮਹਿਲਾਵਾਂ ਨੂੰ, ਔਰਤਾਂ ਨੂੰ ਵੀ ਸ਼ਾਮਿਲ ਕੀਤਾ ਗਿਆ ਹੈ, ਜੋ ਕਿ ਬਾਕੀਆਂ ਨੂੰ ਟ੍ਰੇਨਿੰਗ ਵੀ ਦੇਣਗੇ। ਬਾਕੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ ਇਸ ਖਬਰ ਦੇ ਵਿੱਚ। 2024 ਦੇ ਵਿੱਚ ਨਾਸਾ ਪੁਲਾੜ ਯਾਤਰੀਆਂ ਨੂੰ ਚੰਦਰਮਾ ਦੇ ਉੱਪਰ ਭੇਜੇਗਾ। ਇਸ ਦੇ ਲਈ ਨਾਸਾ ਨੇ 18 ਯਾਤਰੀਆਂ ਦੀ ਚੋਣ ਕੀਤੀ ਹੈ। ਇਸ ਦੇ ਵਿੱਚ ਅੱਧੀਆਂ ਮਹਿਲਾਵਾਂ ਨੂੰ ਵੀ ਸ਼ਾਮਲ ਕੀਤਾ ਗਿਆ ਹੈ। ਅਮਰੀਕੀ ਪੁਲਾੜ ਏਜੰਸੀ ਨਾਸਾ ਪੁਲਾੜ ਯਾਤਰੀਆਂ ਨੂੰ ਚੰਦਰਮਾ ਤੇ ਭੇਜਣ ਦੀ ਤਿਆਰੀ ਕਰ ਰਹੀ ਹੈ। ਹੁਣ ਖਬਰ ਹੈ ਕਿ ਨਾਸਾ ਨੇ 18 ਪੁਲਾੜ ਯਾਤਰੀਆਂ ਨੂੰ ਚੰਦਰਮਾ ਮਿਸ਼ਨ ਦੇ ਲਈ ਚੁਣ ਲਿਆ ਹੈ। ਦੱਸਿਆ ਜਾ ਰਿਹਾ ਹੈ ਕਿ ਇਹਨਾਂ ਸਾਰੇ ਯਾਤਰੀਆਂ ਦੇ ਵਿੱਚ ਅੱਧੀਆਂ ਮਹਿਲਾਵਾਂ ਸ਼ਾਮਲ ਹੋਣਗੀਆਂ, ਜੋ ਆਰਟੇਮਿਸ ਮੂਨ ਲੈਂਡਿੰਗ ਪ੍ਰੋਗਰਾਮ ਦੇ ਸਾਰੇ ਯਾਤਰੀਆਂ ਨੂੰ ਟ੍ਰੇਨਿੰਗ ਦੇਣਗੀਆਂ। ਆਰਟੇਮਿਸ ਮਿਸ਼ਨ ਤਹਿਤ ਮੂਨ ਸਰਫੇਸ ਤੇ ਪਹਿਲੀ ਮਹਿਲਾ ਨੂੰ ਲਿਜਾਣ ਦੀ ਤਿਆਰੀ ਕੀਤੀ ਜਾ ਰਹੀ ਹੈ। ਚੰਦਰਮਾ ਤੇ ਪਹਿਲੀ ਮਹਿਲਾ ਅਤੇ ਪੁਰਸ਼ ਐਲੀਟ ਗਰੁੱਪ ਦੇ ਨਾਲ ਸੰਬੰਧਿਤ ਹੋਣਗੇ। ਅਮਰੀਕਾ ਦੇ ਉਪ ਰਾਸ਼ਟਰਪਤੀ ਮਾਈਕ ਪੇਂਸ ਨੇ ਦੱਸਿਆ ਕਿ ਇਹਨਾਂ ਸਾਰੇ ਪੁਲਾੜ ਯਾਤਰੀਆਂ ਦੀ ਜਾਣ ਪਹਿਚਾਣ ਜਲਦ ਹੀ ਕਰਵਾਈ ਜਾਵੇਗੀ। ਇਸ ਦੇ ਨਾਲ ਹੀ ਨਾਸਾ ਪ੍ਰਸ਼ਾਸਨ ਵੱਲੋਂ ਕਿਹਾ ਗਿਆ ਹੈ ਕਿ ਇਸ ਮਿਸ਼ਨ ਦੇ ਤਹਿਤ ਹੋਰ ਵੀ ਪੁਲਾੜ ਯਾਤਰੀਆਂ ਨੂੰ ਸ਼ਾਮਲ ਕੀਤਾ ਜਾਵੇਗਾ। ਇਸ ਸਮੇਂ ਨਾਸਾ ਦੇ ਵਿੱਚ 47 ਪੁਲਾੜ ਯਾਤਰੀ ਸਰਗਰਮ ਹਨ। ਸਪੇਸ ਏਜੰਸੀ ਦਾ ਮਕਸਦ ਹੈ ਕਿ ਸਾਲ 2024 ਤੱਕ ਚੰਦਰਮਾ ਤੱਕ ਪਹੁੰਚਿਆ ਜਾ ਸਕੇ। ਹਾਲਾਂਕਿ ਚੰਦਰਮਾ ਤੱਕ ਪਹੁੰਚਣ ਦੀ ਸੰਭਾਵਨਾ ਲਗਾਤਾਰ ਵਧ ਰਹੀ ਹੈ। ਪੈਨਸਿਲਵੇਨੀਆ ਦੇ ਗਵਰਨਰ ਕੋਵਿਡ-19 ਪੋਜ਼ਿਟਿਵ ਪਾਏ ਗਏ ਨੇ। ਇਸ ਦੇ ਚੱਲਦਿਆਂ ਉਹਨਾਂ ਦੀ ਵਾਈਫ ਦੇ ਵੀ ਟੈਸਟ ਕੀਤੇ ਗਏ, ਜਾਣੀ ਕਿ ਟੈਸਟ ਸੈਂਪਲ ਲਏ ਗਏ, ਪਰ ਉਹਨਾਂ ਦੀ ਅਜੇ ਤੱਕ ਰਿਪੋਰਟ ਸਾਹਮਣੇ ਨਹੀਂ ਆਈ। ਉਹਨਾਂ ਦੇ ਸੰਪਰਕ ਵਿੱਚ ਜੋ ਹੋਰ ਅਧਿਕਾਰੀ ਆਏ ਨੇ, ਉਹਨਾਂ ਦੀ ਜਾਂਚ ਕੀਤੀ ਗਈ ਤਾਂ ਸਭ ਦੀ ਰਿਪੋਰਟ ਨੈਗੇਟਿਵ ਆਈ ਹੈ। ਸਭ ਨੇ ਆਪਣੇ ਆਪ ਨੂੰ ਆਈਸੋਲੇਟ ਕੀਤਾ ਹੋਇਆ ਹੈ। ਸੋ ਟੌਮ ਵੋਲਫ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਠੀਕ ਮਹਿਸੂਸ ਕਰ ਰਹੇ ਨੇ। ਨਾਲ ਦੀ ਨਾਲ ਉਹਨਾਂ ਦੱਸਿਆ ਹੈ ਕਿ ਆਪਣੇ ਆਪ ਨੂੰ ਉਹਨਾਂ ਨੇ ਘਰ ਦੇ ਵਿੱਚ ਆਈਸੋਲੇਟ ਕੀਤਾ ਹੈ ਤੇ ਵਰਕ ਫਰੋਮ ਹੋਮ, ਜਾਣੀ ਕਿ ਜਿਹੜਾ ਘਰ ਤੋਂ ਹੀ ਉਹਨਾਂ ਵੱਲੋਂ ਆਪਣਾ ਕੰਮਕਾਜ ਜਾਰੀ ਰੱਖਿਆ ਜਾਵੇਗਾ। ਖਬਰ ਸਾਹਮਣੇ ਆਈ ਹੈ ਕਿ ਪੈਨਸਿਲਵੇਨੀਆ ਦੇ ਗਵਰਨਰ ਨੂੰ ਵੀ ਕੋਰੋਨਾ ਹੋ ਗਿਆ ਹੈ। ਕੋਰੋਨਾ ਵਾਇਰਸ ਨੇ ਹੁਣ ਪੈਨਸਿਲਵੇਨੀਆ ਦੇ ਗਵਰਨਰ ਟੌਮ ਵੁਲਫ ਨੂੰ ਆਪਣਾ ਸ਼ਿਕਾਰ ਬਣਾਇਆ ਹੈ। ਸੂਬੇ ਦੇ ਗਵਰਨਰ ਨੇ ਖੁਦ ਇਸ ਵਾਇਰਸ ਦੇ ਨਾਲ ਪੀੜਤ ਹੋਣ ਬਾਰੇ ਖੁਲਾਸਾ ਕੀਤਾ ਅਤੇ ਹੁਣ ਉਹ ਆਪਣੇ ਆਪ ਨੂੰ ਘਰ ਦੇ ਵਿੱਚ ਹੀ ਆਈਸੋਲੇਟ ਕੀਤੇ ਹੋਏ ਹਨ। ਉਹਨਾਂ ਕਿਹਾ ਕਿ ਇੱਕ ਰੂਟੀਨ ਟੈਸਟ ਦੇ ਵਿੱਚ ਉਹਨਾਂ ਨੂੰ ਵਾਇਰਸ ਦੀ ਮੌਜੂਦਗੀ ਦਾ ਪਤਾ ਚੱਲਿਆ। ਗਵਰਨਰ ਵੁਲਫ ਦੇ ਨਾਲ ਉਹਨਾਂ ਦੀ ਪਤਨੀ ਫ੍ਰਾਂਸਿਸ ਵੁਲਫ ਦਾ ਵੀ ਟੈਸਟ ਕੀਤਾ ਗਿਆ ਹੈ, ਜਿਸ ਦਾ ਨਤੀਜਾ ਫਿਲਹਾਲ ਅਜੇ ਨਹੀਂ ਮਿਲਿਆ। ਵੁਲਫ ਦੇ ਬਿਆਨ ਅਨੁਸਾਰ ਉਹ ਚੰਗਾ ਮਹਿਸੂਸ ਕਰ ਰਹੇ ਹਨ ਅਤੇ CDC ਅਤੇ ਸਿਹਤ ਵਿਭਾਗ ਦੀਆਂ ਗਾਈਡਲਾਈਨਸ ਦੀ ਪਾਲਣਾ ਕਰ ਰਹੇ ਹਨ। ਵੁਲਫ ਤੋਂ ਪਹਿਲਾਂ ਓਕਲਾਹੋਮਾ, ਮਿਸੂਰੀ, ਵਰਜੀਨੀਆ, ਨੇਵਾਡਾ ਅਤੇ ਕੋਲੋਰਾਡੋ ਆਦਿ ਗਵਰਨਰਾਂ ਦੇ ਮੇਅਰ ਵੀ ਕੋਰੋਨਾ ਦੀ ਲਪੇਟ ਦੇ ਵਿੱਚ ਆ ਚੁੱਕੇ ਹਨ। ਵੁਲਫ ਆਈਸੋਲੇਟ ਕੀਤੇ ਹੋਏ ਹਨ ਅਤੇ ਸਮੇਂ ਦੌਰਾਨ ਘਰ ਤੋਂ ਹੀ ਕੰਮ ਜਾਰੀ ਰੱਖਣਗੇ। ਇਸ ਤੋਂ ਇਲਾਵਾ ਗਵਰਨਰ ਦੇ ਨੇੜਲੇ ਸੰਪਰਕ ਦੇ ਵਿੱਚ ਸ਼ਾਮਲ ਸਿਹਤ ਸਕੱਤਰ ਰਾਚੇਲ ਲੇਵਿਨ ਅਤੇ ਉਹਨਾਂ ਦੇ ਸੀਨੀਅਰ ਸਟਾਫ ਦੇ ਕਈ ਮੈਂਬਰ ਵੀ ਇਕਾਂਤਵਾਸ ਦੇ ਵਿੱਚ ਨੇ, ਜਦਕਿ ਗਵਰਨਰ ਦੇ ਦਫ਼ਤਰ ਤੋਂ ਮਿਲੀ ਜਾਣਕਾਰੀ ਅਨੁਸਾਰ ਸਾਰਿਆਂ ਦੇ ਹੀ ਹੁਣ ਤੱਕ ਵਾਇਰਸ ਦੇ ਜੋ ਟੈਸਟ ਕੀਤੇ ਗਏ ਉਹਨਾਂ ਦੀ ਰਿਪੋਰਟ ਨੈਗੇਟਿਵ ਆਈ ਹੈ। ਫਾਈਜ਼ਰ ਕੋਵਿਡ-19 ਵੈਕਸੀਨ ਦੇ ਉੱਪਰ ਹੁਣ ਸਾਈਬਰ ਅਟੈਕ ਹੋਇਆ। ਦਰਅਸਲ ਕਿਸੇ ਵੱਲੋਂ ਇਸ ਨੂੰ ਹੈਕ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਬਹੁਤ ਸਾਰੀਆਂ ਫਾਈਲਾਂ ਨੂੰ ਚੋਰੀ ਵੀ ਕਰ ਲਿਆ ਗਿਆ ਹੈ। ਇਸ ਖਬਰ ਦੇ ਵਿੱਚ ਡੀਟੇਲ 'ਚ ਤੁਹਾਨੂੰ ਜਾਣਕਾਰੀ ਦੇਵਾਂਗੇ ਕਿ ਕਿਹਨਾਂ ਫਾਈਲਸ ਨੂੰ ਚੋਰੀ ਕੀਤਾ ਗਿਆ, ਕਿਹਨਾਂ ਫਾਈਲਸ ਦਾ ਇਸ ਦੌਰਾਨ ਬਚਾ ਰਿਹਾ ਹੈ। ਫਾਈਜ਼ਰ ਬਾਇਓਟੈਕ ਡਾਟਾ ਸੈਂਟਰ ਦੇ ਵਿੱਚ ਸਾਈਬਰ ਅਟੈਕ ਹੋਇਆ ਹੈ।
ਜਿਸ ਦੌਰਾਨ ਕਈ ਇੰਪੋਰਟੈਂਟ ਫਾਈਲਸ ਚੋਰੀ ਹੋਣ ਦੀ ਖਬਰ ਹੈ। ਜਰਮਨ ਦੀ ਕੰਪਨੀ ਬਾਇਓਟੈਕ ਅਤੇ ਅਮਰੀਕਾ ਦੀ ਦਵਾਈ ਕੰਪਨੀ ਫਾਈਜ਼ਰ ਦੇ ਡਾਟਾ ਸੈਂਟਰ ਤੇ ਸਾਈਬਰ ਅਟੈਕ ਹੋਣ ਦੀ ਖਬਰ ਹੈ। ਕੰਪਨੀ ਨੇ ਜਾਣਕਾਰੀ ਦਿੱਤੀ ਹੈ ਕਿ ਇਸ ਸਾਈਬਰ ਹਮਲੇ ਦੇ ਵਿੱਚ ਕੋਰੋਨਾ ਵਾਇਰਸ ਵੈਕਸੀਨ ਦੇ ਨਾਲ ਸੰਬੰਧਿਤ ਫਾਈਲਸ ਨੂੰ ਇਲੀਗਲ ਤਰੀਕੇ ਦੇ ਨਾਲ ਐਕਸੈਸ ਕੀਤਾ ਗਿਆ ਹੈ। ਕੰਪਨੀ ਨੇ ਬਿਆਨ ਜਾਰੀ ਕਰ ਦੱਸਿਆ ਹੈ ਕਿ ਵੈਕਸੀਨ ਦੇ ਨਾਲ ਜੁੜਿਆ ਜੁਆਇੰਟ ਰਿਸਰਚ ਦਾ ਡੇਟਾ ਯੂਰਪੀਅਨ ਮੈਡੀਸਿਨ ਏਜੰਸੀ ਦੇ ਸਰਵਰ ਤੇ ਮੌਜੂਦ ਸੀ ਅਤੇ ਇਸ ਤੇ ਸਾਈਬਰ ਹਮਲਾ ਕੀਤਾ ਗਿਆ ਹੈ। ਐਮਸਟਰਡਮ ਦੀ ਏਜੰਸੀ ਨੇ ਆਪਣੇ ਕੋਰੋਨਾ ਵਾਇਰਸ ਵੈਕਸੀਨ ਦੇ ਯੂਜ਼ ਦੇ ਲਈ EU ਮੈਡੀਸਿਨ ਰੈਗੂਲੇਟਰ ਨੂੰ ਅਪੀਲ ਦਾਇਰ ਕੀਤੀ ਹੈ। ਕੰਪਨੀ ਨੇ ਕਿਹਾ ਹੈ ਕਿ ਉਸ ਦੀ ਵੈਕਸੀਨ ਦੇ ਉੱਪਰ ਸਾਈਬਰ ਹਮਲਾ ਹੋਇਆ ਹੈ। AMA ਨੇ ਹਮਲੇ ਦੀ ਜਾਣਕਾਰੀ ਦੇਣ ਤੋਂ ਇਨਕਾਰ ਕਰ ਦਿੱਤਾ ਹੈ ਅਤੇ ਇਸ ਵਿੱਚ ਕਿਹਾ ਗਿਆ ਕਿ ਸਰਵਰ ਅਤੇ ਸਟੋਰ ਫਾਈਜ਼ਰ ਅਤੇ ਬਾਇਓਟੈਕ ਦੇ ਕੋਰੋਨਾ ਵੈਕਸੀਨ BNT162b2 ਨਾਲ ਸੰਬੰਧਿਤ ਕੁਝ ਦਸਤਾਵੇਜ਼ ਜਾਣੀ ਕਿ ਡਾਕੂਮੈਂਟਸ ਨੂੰ ਗੈਰ ਕਾਨੂੰਨੀ ਤੌਰ ਦੇ ਉੱਪਰ ਐਕਸੈਸ ਕੀਤਾ ਗਿਆ ਹੈ। ਉਨ੍ਹਾਂ ਨੇ ਘਟਨਾ ਦੀ ਜਾਣਕਾਰੀ ਦਿੰਦਿਆਂ ਕਿਹਾ ਕਿ ਬਾਇਓਟੈਕ ਅਤੇ ਫਾਈਜ਼ਰ ਦੇ ਨਾਲ ਜੁੜੇ ਕਿਸੇ ਵੀ ਸਿਸਟਮ ਨੂੰ ਹੈਕ ਨਹੀਂ ਕੀਤਾ ਜਾ ਸਕਿਆ। ਉਨ੍ਹਾਂ ਨੇ ਇਹ ਵੀ ਕਿਹਾ ਕਿ ਇਸ ਗੱਲ ਦੀ ਜਾਣਕਾਰੀ ਨਹੀਂ ਮਿਲੀ ਕਿ ਡੇਟਾ ਦੇ ਐਕਸੈਸ ਹੋਣ ਦੇ ਨਤੀਜੇ ਵਜੋਂ ਸਾਡੀ ਸਟੱਡੀ ਦੇ ਵਿੱਚ ਸ਼ਾਮਲ ਲੋਕਾਂ ਦੀ ਪਹਿਚਾਣ ਕੀਤੀ ਗਈ ਹੈ ਜਾਂ ਫਿਰ ਨਹੀਂ, ਪਰ ਨਿਸ਼ਾਨੇ ਤੇ ਉਹੀ ਸਨ। ਇਸ ਸਮੇਂ ਪੂਰੇ ਵਿਸ਼ਵ ਦੇ ਵਿੱਚ ਕੋਵਿਡ-19 ਵਾਇਰਸ ਬੁਰੀ ਤਰ੍ਹਾਂ ਦੇ ਨਾਲ ਫੈਲਿਆ ਹੋਇਆ ਹੈ। ਬਹੁਤ ਸਾਰੇ ਲੋਕ ਇਸ ਵਾਇਰਸ ਦੀ ਲਪੇਟ ਵਿੱਚ ਆਏ, ਕਈਆਂ ਨੇ ਇਸ ਵਾਇਰਸ ਨੂੰ ਮਾਤ ਦਿੱਤੀ ਹੈ, ਬਹੁਤ ਸਾਰੇ ਲੋਕਾਂ ਦੀ ਇਸ ਵਾਇਰਸ ਕਾਰਨ ਜਾਨ ਵੀ ਗਈ ਹੈ। ਪਰ ਇੱਕ ਹੈਰਾਨ ਕਰਨ ਵਾਲਾ ਮਾਮਲਾ ਕੈਨੇਡਾ ਤੋਂ ਸਾਹਮਣੇ ਆਇਆ ਹੈ। ਦਰਅਸਲ ਇੱਕ ਔਰਤ ਅਜਿਹੀ ਹੈ ਜਿਸ ਨੂੰ 9 ਮਹੀਨੇ ਤੋਂ ਕੋਵਿਡ-19 ਵਾਇਰਸ ਹੈ, ਉਸ ਨੂੰ ਅਜੇ ਤੱਕ ਉਹ ਮਾਤ ਨਹੀਂ ਦੇ ਪਾ ਰਹੀ। ਬਹੁਤ ਸਾਰੀਆਂ ਉਸ ਨੂੰ ਮੁਸ਼ਕਿਲਾਂ ਵੀ ਸਾਹਮਣੇ ਆ ਰਹੀਆਂ ਨੇ, ਜਿਸ ਦੀ ਜਾਣਕਾਰੀ ਜੋ ਉਹਨਾਂ ਵੱਲੋਂ ਸਾਂਝੀ ਕੀਤੀ ਗਈ ਹੈ ਤੁਹਾਨੂੰ ਇਸ ਖਬਰ ਦੇ ਵਿੱਚ ਦੱਸਾਂਗੇ। ਬਾਕੀ ਪੂਰੀ ਅਪਡੇਟ ਦੇ ਲਈ ਵੇਖੋ ਇਹ ਖਬਰ। ਕੋਵਿਡ-19 ਵਰਲਡ ਲੈਵਲ ਦੇ ਉੱਪਰ ਫੈਲਿਆ ਹੋਇਆ ਹੈ ਤੇ ਲਗਾਤਾਰ ਇਸ ਦਾ ਕਹਿਰ ਜਾਰੀ ਹੈ। ਬਹੁਤ ਸਾਰੇ ਲੋਕ ਇਸ ਵਾਇਰਸ ਦੀ ਲਪੇਟ ਵਿੱਚ ਆਏ ਤੇ ਕਈਆਂ ਨੇ ਇਸ ਨੂੰ ਮਾਤ ਵੀ ਦਿੱਤੀ ਹੈ, ਪਰ ਵੱਡੀ ਗਿਣਤੀ ਦੇ ਵਿੱਚ ਲੋਕਾਂ ਦੀ ਜਾਨ ਇਸ ਵਾਇਰਸ ਕਾਰਨ ਗਈ ਹੈ। ਇਸ ਸੰਬੰਧੀ ਇੱਕ ਹੈਰਾਨ ਕਰਨ ਵਾਲੀ ਖਬਰ ਸਾਹਮਣੇ ਆਈ, ਜਿੱਥੇ ਕੈਨੇਡਾ ਦੇ ਵਿੱਚ ਇੱਕ ਔਰਤ ਅਜਿਹੀ ਹੈ ਜੋ 9 ਮਹੀਨੇ ਤੋਂ ਕੋਰੋਨਾ ਦੇ ਨਾਲ ਜੂਝ ਰਹੀ ਹੈ। ਜਾਣੀ ਕਿ ਇਹ ਔਰਤ 9 ਮਹੀਨੇ ਤੋਂ ਇਸ ਵਾਇਰਸ ਦੀ ਲਪੇਟ ਦੇ ਵਿੱਚ ਹੈ। ਇਹ ਔਰਤ ਜਦੋਂ ਤੋਂ ਕੋਰੋਨਾ ਦੀ ਲਪੇਟ ਵਿੱਚ ਆਈ ਉਦੋਂ ਤੋਂ ਹੀ ਠੀਕ ਨਹੀਂ ਹੋ ਸਕੀ। ਇਸ ਔਰਤ ਦੀ ਉਮਰ 35 ਸਾਲ ਹੈ। ਐਸ਼ਲੇ ਐਂਟੋਨੀਓ ਪਿਛਲੇ 9 ਮਹੀਨੇ ਤੋਂ ਕੋਰੋਨਾ ਪੋਜ਼ਿਟਿਵ ਹੈ ਅਤੇ ਇੰਨਾ ਸਮਾਂ ਬੀਤ ਜਾਣ ਤੋਂ ਬਾਅਦ ਵੀ ਉਹ ਇਸ ਬਿਮਾਰੀ ਨੂੰ ਮਾਤ ਨਹੀਂ ਦੇ ਪਾਈ। ਐਸ਼ਲੇ ਦਾ ਕਹਿਣਾ ਹੈ ਕਿ ਕਦੇ-ਕਦੇ ਅਜਿਹਾ ਲੱਗਦਾ ਹੈ ਕਿ ਜਿਵੇਂ ਕੋਰੋਨਾ ਕਦੇ ਵੀ ਮੇਰਾ ਪਿੱਛਾ ਨਹੀਂ ਛੱਡੇਗਾ। ਐਸ਼ਲੇ ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਦੇ ਨਾਲ ਪੀੜਤ ਹੈ, ਜਿਸ ਦੇ ਵਿੱਚ ਹੈਡੇਕ ਜਾਣੀ ਕਿ ਸਿਰ ਦਰਦ, ਫੇਫੜਿਆਂ ਦੇ ਵਿੱਚ ਦਰਦ, ਚੱਕਰ ਆਉਣੇ, ਦਿਲ ਦੀ ਤੇਜ਼ ਧੜਕਣ ਅਤੇ ਜੋੜਾਂ ਦੇ ਵਿੱਚ ਦਰਦ ਰਹਿਣਾ ਸ਼ਾਮਿਲ ਹੈ। ਐਸ਼ਲੇ ਨੇ ਕਿਹਾ, ਕਦੇ-ਕਦੇ ਚੰਗਾ ਮਹਿਸੂਸ ਕਰਦੀ ਹਾਂ ਤੇ ਕਦੇ-ਕਦੇ ਮੈਨੂੰ ਲੱਗਦਾ ਹੈ ਕਿ ਮੈਂ ਨਾ ਹੀ ਸਾਹ ਲੈ ਪਾ ਰਹੀ ਹਾਂ ਤੇ ਨਾ ਹੀ ਹਿਲ ਪਾ ਰਹੀ ਹਾਂ। ਫਿਲਹਾਲ ਐਸ਼ਲੇ ਦਾ ਇਲਾਜ ਜਾਰੀ ਹੈ। ਆਸ ਹੈ ਕਿ ਉਹ ਜਲਦ ਹੀ ਇਸ ਵਾਇਰਸ ਨੂੰ ਮਾਤ ਦੇ ਦੇਵੇਗੀ। ਇਸ ਖਬਰ ਦੇ ਵਿੱਚ ਜਾਣਕਾਰੀ ਸਾਂਝੀ ਕਰਾਂਗੇ ਕੈਨੇਡਾ ਦੇ ਵਿੱਚ ਜੋ ਕੋਵਿਡ-19 ਦੇ ਮੌਜੂਦਾ ਹਾਲਾਤ ਨੇ। ਕੇਸਿਸ ਓਵਰਵਿਊ ਤੁਹਾਨੂੰ ਦੱਸਾਂਗੇ ਕਿ ਕਿੱਥੇ ਕਿੰਨੇ ਮਾਮਲੇ ਰਿਪੋਰਟ ਕੀਤੇ ਗਏ ਨੇ, ਕਿਸ ਹਿੱਸੇ ਤੋਂ ਕਿੰਨੀਆਂ ਮੌਤਾਂ ਦਰਜ ਕੀਤੀਆਂ ਗਈਆਂ ਨੇ। ਇਹ ਜਾਣਕਾਰੀ ਪੂਰੀ ਕੋਰੋਨਾ ਵਾਇਰਸ ਦੇ ਨਾਲ ਸੰਬੰਧਿਤ ਤੁਹਾਡੇ ਨਾਲ ਇਸ ਖਬਰ 'ਚ ਸਾਂਝੀ ਕਰਾਂਗੇ। ਓਨਟਾਰੀਓ 'ਚ ਰਿਕਾਰਡ ਤੋੜ ਮਾਮਲੇ ਦਰਜ ਕੀਤੇ ਗਏ ਹਨ। ਇੱਥੇ 1983 ਕੇਸ ਰਿਪੋਰਟ ਹੋਏ ਨੇ। 24 ਘੰਟਿਆਂ ਦੌਰਾਨ 60,000 ਦੇ ਕਰੀਬ ਟੈਸਟ ਕੀਤੇ ਗਏ। 496 ਟੋਰਾਂਟੋ ਦੇ ਵਿੱਚ, 515 ਪੀਲ ਰੀਜਨ ਦੇ ਵਿੱਚ, 208 ਯਾਰਕ ਰੀਜਨ ਦੇ ਵਿੱਚ ਕੇਸ ਪਾਏ ਗਏ ਹਨ। ਇਸ ਸਮੇਂ ਇੱਥੇ 16,233 ਐਕਟਿਵ ਮਾਮਲੇ ਹਨ। 829 ਮਰੀਜ਼ ਹਸਪਤਾਲ ਦੇ ਵਿੱਚ ਨੇ ਅਤੇ 228 ਇੰਟੈਂਸਿਵ ਕੇਅਰ ਅਧੀਨ ਹਨ। ਟੋਰਾਂਟੋ ਅਤੇ ਪੀਲ ਰੀਜਨ ਦੇ ਵਿੱਚ 28 ਦਿਨਾਂ ਦੇ ਲਈ ਲਾਕਡਾਊਨ ਜਾਰੀ ਹੈ ਅਤੇ ਇਸ ਨੂੰ ਲੱਗਿਆਂ 2 ਹਫ਼ਤੇ ਹੋ ਗਏ ਨੇ। 21 ਦਸੰਬਰ ਨੂੰ ਇਹ ਲਾਕਡਾਊਨ ਖਤਮ ਹੋਵੇਗਾ। ਕਿਊਬੈਕ ਤੋਂ 1,842 ਮਾਮਲੇ ਰਿਕਾਰਡ ਹੋਏ ਹਨ ਅਤੇ ਨਾਲ ਹੀ 33 ਮੌਤਾਂ ਵੀ ਇੱਥੇ ਇਸ ਵਾਇਰਸ ਕਾਰਨ ਦਰਜ ਕੀਤੀਆਂ ਗਈਆਂ। ਹੁਣ ਤੱਕ 1,58,310 ਦੇ ਕਰੀਬ ਕੇਸ ਇੱਥੇ ਆ ਚੁੱਕੇ ਨੇ ਤੇ 7,382 ਮੌਤਾਂ ਹੋ ਚੁੱਕੀਆਂ ਨੇ। 848 ਮਰੀਜ਼ ਹਸਪਤਾਲ ਦੇ ਵਿੱਚ ਨੇ, ਜਿਨ੍ਹਾਂ ਵਿੱਚੋਂ 113 ਇੰਟੈਂਸਿਵ ਕੇਅਰ ਅਧੀਨ ਹਨ। ਮੈਨੀਟੋਬਾ ਦੇ ਵਿੱਚ ਇਸ ਵਾਇਰਸ ਦੇ 293 ਕੇਸ ਪਾਏ ਗਏ ਅਤੇ 13 ਲੋਕਾਂ ਦੀ ਇਸ ਵਾਇਰਸ ਕਾਰਨ ਇੱਥੇ ਜਾਨ ਵੀ ਗਈ ਹੈ। ਮੈਨੀਟੋਬਾ ਦੇ ਵਿੱਚ 300 ਲੋਕ ਹਸਪਤਾਲ ਦੇ ਵਿੱਚ ਜੇਰੇ ਇਲਾਜ ਹਨ। ਕੈਨੇਡਾ ਦੇ ਵਿੱਚ 4,40,000 ਦੇ ਕਰੀਬ ਕੁੱਲ ਮਾਮਲੇ ਸਾਹਮਣੇ ਆ ਚੁੱਕੇ ਨੇ। 13,068 ਦੇ ਕਰੀਬ ਹੁਣ ਤੱਕ ਇੱਥੇ ਜਾਨਾਂ ਵੀ ਇਸ ਵਾਇਰਸ ਕਾਰਨ ਜਾ ਚੁੱਕੀਆਂ ਨੇ। 3,54,000 ਦੇ ਕਰੀਬ ਇੱਥੇ ਰਿਕਵਰਡ ਕੇਸਿਸ ਹਨ। ਇਸ ਦੇ ਨਾਲ ਹੀ ਜਾਂਦੇ ਇੱਕ ਵਾਰ ਫਿਰ ਤੋਂ ਝਾਤ ਮਾਰਦੇ ਹਾਂ ਅੱਜ ਦੀਆਂ ਚੋਣਵੀਆਂ ਖਬਰਾਂ ਦੇ ਉੱਪਰ।
15 ਦਸੰਬਰ ਨੂੰ ਕੈਨੇਡਾ ਦੇ ਵਿੱਚ ਆਵੇਗਾ ਵੈਕਸੀਨ। ਓਟਵਾ ਅਤੇ ਟੋਰਾਂਟੋ ਦੇ ਵਿੱਚ ਪਹੁੰਚੇਗੀ ਇਹ ਵੈਕਸੀਨ। 2021 ਤੱਕ ਬ੍ਰਿਟਿਸ਼ ਕੋਲੰਬੀਆ ਦਾ ਟੀਕੇ ਬਾਰੇ ਐਲਾਨ। 4 ਲੱਖ ਲੋਕਾਂ ਨੂੰ ਇਹ ਮਿਲੇਗੀ ਵੈਕਸੀਨ। ਕੈਨੇਡਾ 'ਚ ਪੱਕੇ ਹੋਣ ਬਾਰੇ ਆਈ ਖਬਰ। ਹੈਲਥ ਕੇਅਰ ਵਰਕਰਸ ਹੋਣਗੇ ਪੱਕੇ। BC ਨੇ ਕੱਢਿਆ ਨਵਾਂ ਡਰਾ। 256 ਨੂੰ ਮਿਲਿਆ ਇਸ ਅਧੀਨ ਸੱਦਾ। ਸਰੀ ਅੰਦਰ ਕਾਰ ਦੇ ਵਿੱਚ ਮਿਲੀ ਔਰਤ ਦੀ ਲਾਸ਼। ਪੁਲਿਸ ਨੇ ਦਿੱਤੀ ਜਾਣਕਾਰੀ। ਕੈਨੇਡਾ ਦੇ ਵਿੱਚ ਕੋਵਿਡ-19 ਅਪਡੇਟ। ਦੱਸਾਂਗੇ ਕਿੱਥੋਂ ਆਏ ਕਿੰਨੇ ਮਾਮਲੇ ਸਾਹਮਣੇ। ਖਬਰਾਂ ਦੇ ਇਸ ਬੁਲੇਟਿਨ ਦੇ ਵਿੱਚ ਇੰਨਾ ਹੀ। ਨਵੀਆਂ ਤੇ ਤਾਜ਼ੀਆਂ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਫਿਲਹਾਲ ਮੈਨੂੰ ਇੰਦਰਪ੍ਰੀਤ ਕੌਰ ਪੰਨੂ ਨੂੰ ਦਿਓ ਇਜਾਜ਼ਤ ਤੇ ਤੁਸੀਂ ਵੇਖਦੇ ਰਹੋ TV ਪੰਜਾਬ।